असी जित चुके हैं, बस हुण तां लोड सानू समझ दी है। जे असी इत्थे समझ वरत गए, सूझ वरत गए ना, चकन्ने रह गए, कोई इस तरह की घटना तो बच गए। ये हुल्लड़बाजी भी कर रहे ने, इन्हां दे अपने बंदे आके इस तरह का माहौल पैदा कर रहे ने, गोदी मीडिया हुई खबरां चला चला लगातार सानू बदनाम करने की कोशिश कर रहा। पर मैं कहना जे असी इत्थे एक भी गलती कर गए, किसी प्रकार की कोई भी साडी नौजवानी गलती कर जाती है, तो असी अपने आप नू माफ नहीं कर सकेंगे। लगातार कॉल आउंदियां ने, जिवें गलबात हुंदी है NRI भरावां दे नाल, भी ओह इह भी कहिंदे ने भी लखा सधाणा दी स्पीच उत्थों होनी चाहीदी है। कि उत्थे तुसीं गए जांदे हो जां तुहाडी उत्थे तों स्पीच नहीं सुण रही, उहदा कोई कारण? दुख नहीं, कोई गिला नहीं, मैं इत्थे बोलण नहीं आया। मैनूं मैं कोई नवां नहीं हैगा, जां मैं अपने आप नूं स्थापित नहीं करन आया, जां मैं कोई मैनूं स्टेज दी भी बाली खिच हुंदी आ बंदे नूं, है ना, जां स्टेज मैनूं ना मिलदी होवे कितें, है ना, जां मैं नवां नवां इत्थे आया होवां, मैनूं कोई इस गल दा गिला नहीं। साडा मकसद थली कौन बोल रहा है कौन नहीं बोल रहा, मसला ये नहीं है। साडा निशाना इक्को ही, जित जिहड़ी कंगना कहिंदी है ना कि 100-100 रुपये चंगे उन्होंने ये साइड आ। तो मैं मेरे बजुर्गों को भी कहना भी जदों कोई साडे कोल गोदी मीडिया आ के है कैमरा अगे करता, उत्थे कोई भी इस तरह का बयान ना दिओ। ठीक है, किसान दे पुत हैं, हरियाणे चो आए हैं या पंजाब चो आए हैं, घोल जितण आए हैं, जित के जावे। इदू बाद असी गल नहीं करनी, जे थोनू लगता कोई गल करनी तो साढ़े आगू बैठे उन्होंने गल कर। एक नौजवान ना थली एक आके कोई गोदी मीडिया वाला सवाल करता कि आपके पास हथियार है, कृपान जी तेरे भी पाई हुई है ना, वो कहना जी हथियार नहीं है, ये साड़ा धार्मिक चिन्ह है, निशान है, साड़ी गुरु साहब की बख्शी हुई ये पवित्र निशानी है, ये जो निकलूगा जुल्म के खिलाफ निकलूगा उदों हथियार बनूगा, उहदी बोलती बंद होगी। मैं कहना गोदी मीडिया नूं भजाओ ना, छत्तर ना मारो, इत्थे कई आए उन्होंने मगर पै गए ला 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 करके, है ना, वो मुलाजम ने, उन्होंने ऐस लोड जवाब दो, ठोक के गल की बोलती बंद हो जाए। एन इन्होंने नासी तू आए पे हूँ, सिर्फ तो सिर्फ थली की पता की है, कोई मौका लभ रहे हैं, मौका तलाश रहे भी यह सू मौका मिल जाए तो असी उन्होंने टारगेट करके सूँ बहाना मिल जाए भी आ। देखो मैं नौजवानों कहना दिने सौ जाया करो, रात को खास पहरा देना, पूरी निगाह रखनी है, खास करके अठ में जब 5-4 का टाइम होंगे ना, 5-6 बजे का टाइम, उदों पूरी निगाह रखो। असी देखियो कि एक भी गलती असी अपने आप को माफ नहीं करांगे, कि जित्ती हुई जंग असी हर के वापस जाके, तो इन्ना मनोबल साड़ा टुट जाना, मुड़ के साड़ा 40 साल किसी कौम ने उठना नहीं। मसा साड़ी कौम कट्ठी हुई है, सिर जुड़िया, मसा जोश जलाओ देखने को मिले, ये जित लई आई है, जित के जावे असी अगलियां लड़ांगे, इदू दुगने चौगने होकर लड़ांगे। मैं आगू सियाने ने, मैं उन्होंने भी कहना चाहता सोनू कोई मान लो तुम्हें मैंने सवाल पूछा मेरे बहुत मन च, मैं बहुत तो कह दिता नहीं, पर नहीं इतने नहीं। मैं उन्होंने भी कहना चाहना कि जे सोनू गुरदीप बारे मेरे बारे किसी होर बारे सवाल पूछता तो ये गल कह दो भी भाई ठीक आ, कोई गल नहीं, दीप भी साडा पुत है, लखा भी साडा, कलाकार भी साडे ने, कोई गल नहीं, साडा कहना कोई रोसा गिला नहीं, कमेटी फैसला करूगी, कोई गल नहीं, असी बैठ के मीटिंग कर रहे हैं, गल ही करनी होंगी है। जो साडा पंगा पैना है इत्थे कल नू उदों पता लगना कि हुण आ जाओ, उदों जिहड़ा खड़ गया तो अड़ गया। NRI भरावां दे जां होर जिहड़े तुहाडे नाल जुड़े ने समर्थक, उन्हां दे मन च इह भी गल आई होगी भी यार एड्डी की गल सी जथेबंदियां दे आगूआं नूं भी जे लखा सधाणा उत्थों बोल भी लैंदा तां की हो जाणा सी, भी इस तरह नहीं करना चाहीदा सी, फिर उन्हां लई सुनेहा? कोई प्रतिक्रिया नहीं, कोई प्रतिक्रिया नहीं करना चाहुंदा। मेरा एक भी शब्द बहुत वड्डी मैनूं समझदा मैं घटा लाऊगा, कोई नहीं, वो भरावां दे सवालां दे जवाब मैं पंजाब जाके जित के गए दे दूंगा, पर हले नहीं। किसानी मोर्चा लग्या होया है, असीं इस वेले कुंडली बॉर्डर ते हाँ, ते इत्थे लगातार किसान जथेबंदियां डटियां होईयां ने। जेकर गल करिए किसानां दी केंद्र दे नाल मीटिंग दी, तां अज मीटिंग दे लई सद्दा पत्र सीगा जिस दे विच किसान जथेबंदियां ने फैसला लिया कि वो केंद्र दे नाल गलबात करनगियां। पहलां संयुक्त मोर्चे नूं कॉल नहीं हुंदी, फिर अमित शाह दे नाल गलबात हुंदी है, जिस तों बाद सभनां नूं सद्दा दित्ता जांदा है। सभनां दीआं नज़रां किसानी मोर्चे ते ने, ते इस दे विच लगातार लखा सधाणा समाज सेवी डटे हुए ने, नौजवान वर्ग बहुत जुड़िया होया है, ये लगातार इस बॉर्डर दे उत्ते ने, कदे किधरे जांदे ने, कदे इस स्टेज दे उत्ते आउंदे ने। ते बाई नाल गलबात करदे आ, लखा जी की लगता अज काफ़ी दिन हो गया, किधर नूं जा रही है लै, ते की लगता भी ये मोर्चा किन्नी कु देर चलेगा? देखो वीर गल है कि मैं वार बार एक ही गल कहना कि असी जित चुके हैं,
बस हुण तां लोड सानूं समझ दी है। जे असीं इत्थे समझ वरत गए, सूझ वरत गए ना, चकन्ने रह गए, कोई इस तरह की घटना तों बच गए। ये हुल्लड़बाजी भी कर रहे ने, इन्हां दे अपने बंदे आ के इस तरह का माहौल पैदा कर रहे ने। गोदी मीडिया हुई खबरां चला चला लगातार सानूं बदनाम करन की कोशिश कर रहा। पर मैं कहना जे असीं इत्थे एक भी गलती कर गए, किसी प्रकार की कोई भी साडी नौजवानी गलती कर जाती है, तो असीं अपने आप नूं माफ नहीं कर सकांगे। जित्ती जित्त आई लड़ाई है जिहड़ी, उह अपने पैरों हर के वापस आ गए। बिल्कुल, तो भाई मेरी लगातार कॉल आउंदियां ने, जिवें गलबात हुंदी है NRI भरावां दे नाल भी, उह इह भी कहिंदे ने भी लखा सधाणा दी स्पीच उत्थों होनी चाहीदी है। कि उत्थे तुसीं गए जांदे हो जां तुहाडी उत्थे तों स्पीच नहीं सुण रही, उहदा कोई कारण? चलो वीरे, उहनां दा फैसला है ना, कमेटी दा फैसला है कि भी बोलण नहीं देना स्टेज तों। चलो मैनूं इस गल दा कोई दुख नहीं, कोई गिला नहीं, मैं इत्थे बोलण नहीं आया। मैं कोई नवा नहीं हैगा, जां मैं अपने आप नूं स्थापित नहीं करन आया, जां मैं कोई मैनू स्टेज की भी बाली खिच हुंदी आ बंदे नूं है ना, जां स्टेज मैनू ना मिलदी होवे किते है ना, जां मैं नवा इत्थे आया होवां, मैनू कोई इस गल दा गिला नहीं। उह कहिंदे भाई कमेटी ने फैसला कर लिया, मैं कोई गल नहीं, तुहाडा फैसला सिर मत्थे आ, कोई गल नहीं। मैं पर इस करके इस गल नूं लै के कई नौजवानां दे सानू भी सुनेहे आए, भाई तू बोलदा नहीं, कोई गल नहीं वीरे, बोलण नूं आ तुहाडे वर्गे भरा हैगे आ, ਸੋਡੇ ਜਰਗੇ ਬੋਲ ਸਕਦੇ ਹਾਂ, ਸੋਸ਼ਲ ਮੀਡੀਆ ਦਾ ਹੈਗਾ ਹੈ ਨਾ ਹਿਸਾਬ ਕਿਤਾਬ, ਉੱਥੇ ਬੋਲ ਸਕਦੇ ਹਾਂ, ਕੋਈ ਵੀ ਸੁਨੇਹਾ ਪਹੁੰਚਾਉਣਾ ਆਪਾਂ ਉੱਥੋਂ ਪਹੁੰਚਾ ਸਕਦੇ ਹਾਂ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਟੇਜ 'ਤੇ ਬੋਲ ਗਏ, ਕੋਈ ਗੱਲ ਨਹੀਂ। ਮੈਂ ਕਹਿੰਦਾ ਜਿੱਤ ਕੇ ਜਾ ਕੇ ਸਾਡਾ ਮਕਸਦ ਥਲੀ ਕੌਣ ਬੋਲ ਰਿਹਾ ਕੌਣ ਨਹੀਂ ਬੋਲ ਰਿਹਾ ਮਸਲਾ ਇਹ ਨਹੀਂ ਹੈ, ਸਾਡਾ ਨਿਸ਼ਾਨਾ ਇੱਕੋ ਹੀ ਉਹ ਜਿੱਤ। ਅਸੀਂ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਇਹ ਘੋਲ ਨੂੰ ਢਾ ਲੱਗੇ। ਮੈਂ ਕਹਿੰਦਾ ਸਤਿਕਾਰਯੋਗ ਨੇ ਸਾਰੀਆਂ ਜਥੇਬੰਦੀਆਂ, ਅਸੀਂ ਕਿਸੇ ਬਾਰੇ ਕੁਛ ਵੀ ਇੱਥੇ ਅੱਜ ਦੀ ਘੜੀ ਕੱਖ ਨਹੀਂ ਕਹਿਣਾ ਚਾਹੁੰਦੇ। ਹਾਂ, ਜੋ ਹੈ ਸਾਨੂੰ ਲੱਗਦਾ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਆਉਣਗੀਆਂ ਜਾਂ ਆਈਆਂ ਨੇ, ਕੋਈ ਗੱਲ ਨਹੀਂ, ਸਮਾਂ ਪਿਆ ਜਿੱਤ ਕੇ ਪੰਜਾਬ ਜਾ ਕੇ ਉੱਥੇ ਸਾਂਝੀਆਂ ਕਰ ਸਕਦੇ ਹਾਂ। ਪਰ ਅੱਜ ਮੇਰਾ ਵੀਰ, ਮੈਂ ਸਾਰੇ ਮੇਰੇ ਭਰਾਵਾਂ ਨੂੰ, ਹੋਰ ਵੀ ਪੱਤਰਕਾਰ ਭਰਾ ਖੜ੍ਹੇ ਨੇ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਮੈਂ ਕੋਈ ਵੀ ਮੇਰਾ ਸ਼ਬਦ, ਮੇਰਾ ਵੀਰ ਇਹੋ ਜਿਹੀ ਗੱਲਬਾਤ ਨਾ ਕਰੋ। ਮੈਂ ਕੋਈ ਵੀ ਸ਼ਬਦ ਇਸ ਪ੍ਰਕਾਰ ਦਾ ਆਪਣੇ ਮੂੰਹੋਂ ਨਹੀਂ ਕੱਢਣਾ ਚਾਹੁੰਦਾ ਜਿਹਦੇ ਨਾਲ ਇਸ ਘੋਲ ਨੂੰ ਢਾ ਲੱਗੇ, ਸੱਟ ਲੱਗੇ। ਮੈਂ ਤਾਂ ਵਾਰ ਵਾਰ ਜਵਾਨੀ ਨੂੰ ਕਹਿਣਾ ਕਿ ਬੇਸ਼ੱਕ ਮੈਨੂੰ ਇਹ ਬੋਲਣ ਨਾ ਦੇਣ ਜਾਂ ਨਾ ਦੇਣ, ਬੇਸ਼ੱਕ ਕਿਸੇ ਹੋਰ ਕਲਾਕਾਰ ਨੂੰ ਬੋਲਣ ਦੇਣ ਜਾਂ ਨਾ ਦੇਣ, ਪਰ ਤੁਸੀਂ ਇਹ ਗੱਲ ਸੋਚ ਕੇ ਇੱਥੋਂ, ਬਹੁਤ ਮੁੰਡੇ ਮੇਰੇ ਕੋਲ ਆਏ, ਬਾਈ ਨਹੀਂ ਆਪਾਂ ਅੱਡ ਚੱਲ ਗਏ। ਮੈਂ ਕਿਹਾ ਨਹੀਂ ਯਾਰ, ਤੁਸੀਂ ਜਦੋਂ ਮੈਨੂੰ ਨਹੀਂ ਇਸ ਗੱਲ ਦਾ ਕੋਈ ਦੁੱਖ ਹੈਗਾ ਕਿ ਮੈਨੂੰ ਬੋਲਣ ਦਿੰਦੇ ਆ ਨਹੀਂ ਦਿੰਦੇ, ਤੁਸੀਂ ਕਿਉਂ ਮੰਨੀ ਬੈਠੇ ਹੋ? ਤੁਸੀਂ ਵੱਧ ਤੋਂ ਵੱਧ ਐਂ ਗਿਣਤੀ ਬਣਾਈ ਰੱਖਣੀ ਆ, ਹੋਰ ਜ਼ਿਆਦਾ ਗਿਣਤੀ ਵਧਾਉਣੀ ਆ। ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਜਿਹੜੇ ਹਲੇ ਵੀ ਘਰਾਂ 'ਚ ਬੈਠੇ ਆ, ਵੱਧ ਤੋਂ ਵੱਧ ਆ ਜਾਓ, ਆਪਾਂ ਜਿੱਤ ਕੇ ਜਾਵਾਂਗੇ, ਕੋਈ ਗੱਲ ਨਹੀਂ, ਆਪਣੇ ਇਹਨਾਂ ਨਾਲ ਜੋ ਗਿਲੇ ਸ਼ਿਕਵੇ ਆ ਪੰਜਾਬ ਜਾ ਕੇ ਆਪਾਂ ਦੂਰ ਕਰ ਲਾਂਗੇ। ਬਿਲਕੁਲ, ਲੱਖਾ ਸਧਾਣਾ ਦੀ ਇਹ ਗੱਲ ਬਹੁਤ ਦਰੁਸਤ ਹੈ, ਹਾਲਾਂਕਿ ਇੱਥੇ ਇਤਰਾਜ਼ ਵੀ ਹੋ ਸਕਦਾ ਸੀ, ਕਿਉਂਕਿ ਨੌਜਵਾਨਾਂ ਨੇ ਮੇਰੇ ਕੋਲ ਆ ਕੇ ਇਤਰਾਜ਼ ਜਿਤਾਇਆ, ਬਈ ਬਾਈ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਹੁਣ ਅਸੀਂ ਅਲੱਗ ਸਟੇਜ ਲਵਾਵਾਂਗੇ। ਪਰ ਲੱਖਾ ਸਧਾਣਾ ਦਾ ਮੈਂ ਕਹਿੰਦਾ ਇਹ ਸਮਝਦਾਰੀ ਵਾਲਾ ਬਿਆਨ ਹੈ, ਕਹਿਣ ਨੂੰ ਲੱਖਾ ਬਹੁਤ ਕੁਝ ਇੱਥੋਂ ਕਹਿ ਸਕਦਾ ਸੀ, ਬਈ ਜੇ ਨਹੀਂ ਬੋਲਣ ਦਿੰਦੇ ਤਾਂ ਠੀਕ ਹੈ ਅਸੀਂ ਸਟੇਜ ਲਾ ਲਾਂਗੇ, ਅਤੇ ਪਰ ਕੀ ਇਹ ਮਨ ਦੇ ਵਿੱਚ ਇੱਕ ਰਹੇਗਾ ਵੀ ਯਾਰ ਨਹੀਂ ਬੋਲਣ ਦਿੱਤਾ ਸੀ, ਜਾਂ ਬਾਅਦ ਦੇ ਵਿੱਚ ਕਿਸੇ ਤਰ੍ਹਾਂ? ਨਹੀਂ ਦਲੀ, ਨਹੀਂ ਮੈਂ ਵਾਰ ਵਾਰ ਗੱਲ ਕਰਾਂ, ਮੈਂ ਆ ਸੁਨੇਹੇ ਨੇ ਮੇਰੇ ਉਹ ਜਿਹੜੇ ਮੈਂ ਇੱਥੋਂ ਦੇਣਾ ਚਾਹੁੰਦਾ। ਇੱਕ ਇਹ ਸੁਨੇਹਾ ਮੈਂ ਦੇਤਾ ਕਿ ਭਾਈ ਆ ਜਾਓ, ਦਵਾ ਦਵਾ ਟਰਾਲੀਆਂ ਭਰ ਲਓ ਜਿਹੜੇ ਪੰਜਾਬ ਬੈਠੇ ਹੋ, ਹਰਿਆਣੇ 'ਚ ਬੈਠੇ ਹੋ। ਦੂਜਾ ਮੇਰਾ ਸੁਨੇਹਾ ਸੀਗਾ ਕਿ ਯਾਰ ਇੱਥੇ ਰਾਤ ਨੂੰ ਮੇਰਾ ਵੀਰ ਆਪਣੇ 'ਤੇ ਕੰਟਰੋਲ ਰੱਖਿਆ ਕਰੋ, ਕੋਈ ਨਸ਼ਾ ਪੀ ਕੇ, ਕੋਈ ਦਾਰੂ ਦੂਰੂ ਪੀ ਕੇ ਰਾਤ ਨੂੰ ਮੁੰਡੇ ਮੈਂ ਦੇਖੇ, ਮੈਂ ਜਾ ਕੇ ਸਮਝਾਉਣਾ ਵੀ ਆ, ਰਾਤ ਨੂੰ ਦੋ ਤਿੰਨ ਵਜੇ ਤੱਕ ਤੁਰੇ ਫਿਰਦੇ ਰਹਿੰਦੇ ਆ, ਰੋਕਦੇ ਵੀ ਆ, ਜ਼ਹਿਰ ਆਹ ਨਾ ਕਰੋ, ਆਹ ਨਾ ਕਰੋ। ਸਾਡੀ ਇੱਕ ਵੀ ਗਲਤੀ, ਇੱਕ ਵੀ ਖਬਰ ਚੱਕ ਕੇ ਨੈਸ਼ਨਲ ਮੀਡੀਆ ਨੇ ਦੂਜੇ ਲੁੱਟ ਘੁਮਾ ਕੇ ਵੀ ਹੁੱਲੜ ਆ ਜਾ, ਤਮਾਸ਼ਬੀਨ ਆ ਗਏ, ਅੱਤਵਾਦੀ ਆ ਗਏ, ਜਿਵੇਂ ਉਹ ਕੀ ਕਰਦੇ ਆ। ਮੈਂ ਇਹ ਸੁਨੇਹਾ ਦੂਜਾ, ਤੀਜਾ ਮੈਂ ਸੁਨੇਹਾ ਤੁਹਾਡੇ ਰਾਹੀਂ ਦੇ ਦਿੰਦਾ, ਮੈਂ ਸਾਡੇ ਪੰਜਾਬ ਦੇ ਬਜ਼ੁਰਗਾਂ ਨੂੰ ਕਹਿਣਾ ਚਾਹੁੰਦਾ, ਸਤਿਕਾਰਯੋਗ ਹੋ, ਤੁਹਾਡਾ ਸੰਘਰਸ਼ ਤਾਂ ਬਹੁਤ ਵੱਡਾ ਯੋਗਦਾਨ ਹੈ। ਮੈਂ ਮਾਮਾ ਨੂੰ ਮਿਲ ਕੇ ਆਇਆ, ਉਹਨਾਂ ਨੇ ਇਹ ਤੱਕ ਕਿਹਾ ਥਲੀ ਕਿ ਕੋਈ ਵੀ ਮੂਹਰੋਂ ਗੋਲੀ ਆਉਂਦੀ ਤੁਹਾਡੇ ਅੱਗੇ ਹੋਵਾਂਗੇ। ਜਿਹੜੀ ਕੰਗਣਾ ਕਹਿੰਦੀ ਆ ਨਾ ਕਿ 100-100 ਰੁਪਏ ਚੰਗ ਹੈ, ਉਹਨਾਂ ਦਾ ਇਹ ਸਾਈਡ ਆ। ਅਤੇ ਮੈਂ ਮੇਰੇ ਬਜ਼ੁਰਗਾਂ ਨੂੰ ਵੀ ਕਹਿੰਦਾ ਵੀ ਜਦੋਂ ਕੋਈ ਤੁਹਾਡੇ ਕੋਲ ਗੋਦੀ ਮੀਡੀਆ ਆ ਕੇ ਹੈ, ਕੈਮਰਾ ਅੱਗੇ ਕਰਦਾ, ਉੱਥੇ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਨਾ ਦਿਓ। ਤੁਸੀਂ ਕਹਿ ਕਿਸਾਨ ਦੇ ਪੁੱਤ ਹੈ, ਹਰਿਆਣੇ 'ਚੋਂ ਆਏ ਹਾਂ ਜਾਂ ਪੰਜਾਬ 'ਚੋਂ ਆਏ ਹਾਂ, ਘੋਲ ਜਿੱਤਣ ਆਏ ਹੈ, ਜਿੱਤ ਕੇ ਜਾਵਾਂਗੇ, ਇਦੂ ਬਾਅਦ ਅਸੀਂ ਗੱਲ ਨਹੀਂ ਕਰਨੀ। ਜੇ ਤੁਹਾਨੂੰ ਲੱਗਦਾ ਕੋਈ ਗੱਲ ਕਰਨੀ ਤਾਂ ਸਾਡੇ ਆਗੂ ਬੈਠੇ ਉਹਨਾਂ ਨਾਲ ਗੱਲ ਕਰ ਲਓ, ਕੋਈ ਇਸ ਤਰ੍ਹਾਂ ਦਾ ਬਿਆਨ। ਕਿਉਂਕਿ ਉਹ ਫਿਰ ਪਤਾ ਕੀ ਆ, ਮੈਂ ਲਗਾਤਾਰ ਦੇਖ ਰਿਹਾ, ਜੀ ਨਿਊਜ਼ ਆ, ਆਜ ਤੱਕ ਹੈ, ਰਿਪਬਲਿਕ TV ਵਾਲੇ ਆ, ਹੈ ਨਾ, ਇੰਡੀਆ TV ਵਾਲੇ ਆ, ਉਹ ਲਗਾਤਾਰ ਉਹ ਐਂ ਘੁਮਾ ਰਹੇ ਨੇ, ਘੁਮਾ ਰਹੇ। ਬਾਕੀ ਵੈਸੇ ਨਾ ਕੱਲ੍ਹ ਮੈਂ ਬੜੀ ਖੁਸ਼ੀ ਹੋਈ ਕਿ ਸਾਡੇ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਸੂਝ ਹੋਣੀ ਬਹੁਤ ਜ਼ਰੂਰੀ ਹੈ। ਇੱਕ ਨੌਜਵਾਨ ਨੂੰ ਥਲੀ ਇੱਕ ਆ ਕੇ ਕੋਈ ਗੋਦੀ ਮੀਡੀਆ ਵਾਲਾ ਸਵਾਲ ਕਰਦਾ ਕਿ ਆਹ ਆਪਕੇ ਪਾਸ ਹਥਿਆਰ ਹੈ,
कृपान जिहड़ी तेरे भी पाई हुई है ना, वह कहिंदा जी हथियार नहीं है, ये साडा धार्मिक चिन्ह है, निशान है साडा, साडे गुरु साहब की बख्शी हुई ये पवित्र निशानी है, ये जो निकलूगा जुल्म के खिलाफ निकलूगा उदो हथियार बनूगा, उसकी बोलती बंद होगी। मैं कहना गोदी मीडिया को भजाओ ना, छत्तर ना मारो, इतने कई आए उन्होंने मगर पै गए लाला लाला करके है ना, वो मुलाजम ने उन्होंने इस लोड़ जवाब दो, ठोक के गल की बोलती बंद हो जाए। तो इस करके मैं देख रहा ना जो मुंडा एक थोड़े वर्गा भरा उन्होंने सवाल कर रहा, तो मगरों जोड़ा उत्थे उन्होंने बैठा है, बैठा एक बंदा होर बैठा जरा कमरे के वह पुछ रहा है कि इनू ए पुछो, इन्हों पुछो इनके पास और कौन कौन से हथियार हैं, भी असं इतने के संतालियां चक्की फिरते हैं, जाने वो गल नू घुमा के इस लोड़ पेश कर रहे हैं कि देखो जी अच्छा आ हो गया अच्छा हो गया, अगले असी मौका नहीं देना, मौका नहीं देना। मैं वार वार मेरी वीर हाथ बन के बेनती है सानू, जो तुम मेरी गल सुनोगे कोई इस तरह का साढ़े नौजवान इतने भी खड़े आ, ये सुनेहा भी जाना है, जे कोई इस तरह की गलबात करते साडे भरा ने उन्होंने प्यार ना समझाओ भी भाई आप कोई इस तरह का आप उदरापन कोई होलड़बाजी नहीं करनी, कोई इस तरह का मौका नहीं देना, कोई इस तरह का बयान नहीं देना, एन इन्ह ने नासी धूं आए पे हूँ, ये सिर्फ तो सिर्फ दली की पता की है, कोई मौका लभ रहे हैं, मौका तलाश रहे भी यह जहाँ सूँ मौका मिल जाए तो असी उन्होंने टारगेट करके सू बहाना मिल जाए भी आ देखो हूँ कल थली एक बंदा फड़िया अपने बंद ने वो हैलमेट पाया होया, पुलिस का हैलमेट पाया होया दिल्ली पुलिस का, वो दारू पीती हुई है, दारू पी के उन्हें इधरों डला चलाता आके वो अपने बंद ने फड़ लिया, इस तरह के बंदे अपने च बाढ़ गए भी इधरों डला चला दे, कह भी आ देखो जी किसानों ने साडे डलेबारी की जवाबी सानू कार्रवाई करनी पेगी, उन्होंने बंद बड़ी चौकस निगाह रखण की लड़ा, बड़ी नज़रसानी सानू करन दी लड़ा, टीम बना के मेरा वीर आप महारे असी रातों पहरा दे गए, असी भी तुरे ही फिरते हैं, मैं नौजवानों कहना दिने सौ जाया करो, रात को खास पहरा देना है, पूरी निगाह रखनी है, खास करके आठ जब पाँच चार का टाइम होंगे ना, पाँच छः बजे का टाइम उदों पूरी निगाह रखो, असी देखियोगे तो एक भी गलती असी अपने आप को माफ़ नहीं करांगे कि जित्ती हुई जंग असी हर के वापस जागे, तो इन्ना मनोबल साडा टुट जाना मुड़ के साडा चालीस साल किसी कौम ने उठना नहीं, मसा साडी कौम इकट्ठी हुई है, सिर जुड़िया, मसा जोश जलाओ देखण नूं मिलिया, ये जित लई आई है, जित के जावांगे असी अगलियां लड़ांगे, इहदों दुगणे चौगणे होकर लड़ांगे। बिल्कुल जी, जिमें आप कहते हैं भी मीडिया में इतने समझ रखनी चाहिए, पंजाब के भी जोड़े मीडिया नाल ने उन्होंने वह जे सवाल नहीं करने चाहिए, पर जेकर सवाल किए जाते हैं तो कि आगू में समझ नहीं होनी चाहिए उसका जवाब देने लिए, हूँ दीप सिद्धू का सवाल किया गया तो उन्होंने एकदम फटाक जवाब दिता भी दीप सिद्धू नहीं बढ़न देना, असी जो मर्जी हो जाए भी इतने नहीं आने देना, तो उस गल की चर्चा हूँ सोशल मीडिया से थोड़ा ध्यान भट के उधर भी होया पे। हाँ मेरे मैं देखो ये मैं आगू सियाने ने मैं उन्होंने भी कहना चाहता सोनू कोई मान लो तुम मैंने सवाल पूछा मेरे बहुत मन च मैं बहुत कह दिता नहीं पर नहीं इतने नहीं मैं उन्होंने भी कहना चाहना कि जे सू गुरदीप बारे मेरे बारे किसी होर बारे सवाल पुछदा तुम ये गल कह दो भाई ठीक आ कोई गल नहीं दीप भी साडा पुत है लखा भी साडा कलाकार भी साडे ने कोई गल नहीं साडा किसी ना कोई रोसा गिला नहीं कमेटी फैसला करूगी कोई गल नहीं असी बैठ के मीटिंग कर रहे हैं गल ही करनी होंगी है तो अगली वो गल जो आप मीडिया से ले जाने वो फिर दफाड़ हो जाता काम लोग फिर उन्होंने क्यों नहीं बुलाया क्यों नहीं बुलाया हूँ तुम चलाओगे थले बड़े सवाल होने ने क्यों नहीं भाई ये फलाने ने धमके ने क्यों मैं उन्होंने भी बेनती करता नहीं असी जितना आए हैं जितना आए हैं जितना आए हैं जित तो अलावा साड़ा निशाना इको आ जित उदू न उरे सानू कोई चीज़ सारिया चीज़ों दफा करो यार इग्नोर मारो जो हो ही जाता कौन बोलता नहीं बोलता छड़ दो ना असी देखना ही नहीं कोई गल नहीं बोल के नहीं वीरे बड़ा हुंदा हुंदा जो साड़ा पंगा पैना है इत्थे कल नू उदों पता लगना कि हुण आ जाओ उदों जिहड़ा खड़ गया तो अड़ गया उस आगू आ साडा बस हुण उह कहणी ते करनी च असीं जे कुछ कहने आ तो करके सानू दिखाउणी पैणी है असीं थोड़े चैनल ते आ के वड्डियां वड्डियां गल्लां हवाबाजियां करी जाके ते इत्थे कल नू भेड़ पै जाए ते असीं उत्थे कदे दिखीए ना इत्थे नहीं उत्थे मैं सारिआं वीरां नू बेनती करना चाहुंदा कि सानू अपनी तैयारी उस तरह की पूरी फुल रखनी चाहीदी है संजम ना सबर ना कोई गलती दी साडे गुंजाइश ना होवे मेरा वीर मैं तां रोज़ इत्थे चैनलों राही तुर फिर के ट्रालियाँ को खड़ के रात पता लगे शराब बन रहे इन्हे बंदे आपदे आ ये भी गुरेज करो जे कोई इस तरह का दारू प्याला बनता वैसे एक गल होर है कई बार पता कि गल्ला थोड़िया होंगे ने थली इनू हौआ वाला बना देंगे असी हौआ भी नहीं बन देना माड़ी जी गल होंगी मान लो एक डला बजा उन्होंने हौआ भी नहीं बन देना कोई चार बंदे आके मैंने रात कहना भाई इतने चार बंदे आए कोई पचास बंदे आए हेलमेट पाए से किसान मुर्दाबाद मुर्दाबाद मोदी जिंदाबाद मैं कोई नहीं आन दे
ਇੰਨਾ ਨਾ ਇਹਨਾਂ ਨੂੰ ਹਵਾ ਬਣਾਓ ਕੀ ਨੇ ਆਉਣ ਦੇ ਕੋਈ ਗੱਲ ਨਹੀਂ ਅਸੀਂ ਹਵਾ ਬਣਾ ਦਿੰਦੇ ਆਪ ਹੀ ਲੋਕਾਂ ਦੇ ਵਿੱਚ ਹੁਣ ਇੱਥੋਂ ਜਿਹੜੇ ਹੈਗੇ ਆ ਆਪਣੇ CRPF ਵਾਲੇ ਉਹਨਾਂ ਨੇ ਇੱਥੋਂ ਗੇੜਾ ਦਿੱਤਾ ਸਾਡੇ ਲੋਕਾਂ 'ਚ ਹਿੱਲ ਜੁਲ ਜੀ ਹੋਣ ਲੱਗ ਜਾਂਦੀ ਹੈ ਦੇਣ ਦਿਓ ਗੇੜੇ ਕੋਈ ਗੱਲ ਨਹੀਂ ਯਾਰ ਗੇੜੇ ਇਹਨਾਂ ਨੇ ਦੇਣੀ ਆ ਉੱਥੇ ਬੰਨੇ ਖੜ੍ਹੇ ਆ ਉਹ ਇੱਧਰ ਨੂੰ ਵੀ ਜਾਣਗੇ ਇੱਧਰ ਨੂੰ ਵੀ ਜਾਣਗੇ ਰਾਹ ਖੁੱਲ੍ਹਾ ਤਾਂ ਇਹੋ ਜਿਹੀ ਗੱਲ ਕੋਈ ਵੀ ਮਨ ਦੇ ਵਿੱਚ ਘਬਰਾਹਟ ਨਾ ਲੈ ਕੇ ਆਓ ਇੱਕ ਵੀ ਪਰਸੈਂਟ ਘਬਰਾਹਟ ਨਹੀਂ ਸਾਡੇ ਮਨ 'ਚ ਹੋਣੀ ਚਾਹੀਦੀ ਕੋਈ ਗੱਲ ਨਹੀਂ BSF ਵਾਲੇ ਆਉਂਦੇ ਆ CRPF ਆਉਂਦੇ ਆ ਆਰਮੀ ਕਿਹੜਾ ਵੀ ਆਉਂਦਾ ਅਸੀਂ ਕੋਈ ਗੱਲ ਨਹੀਂ ਸਬਰ ਨਾਲ ਬੈਠੇ ਰਹਿਣਾ ਅੱਗੇ ਜੋ ਹੋਊਗਾ ਉਹ ਪਰਮਾਤਮਾ ਦੇ ਭਰੋਸਾ ਰੱਖ ਕੇ ਉਹਦੇ ਵੋਟ ਆਸਰਾ ਲੈ ਕੇ ਚੱਲਣਾ ਦੇਖੀ ਜੋ ਹੋਊਗਾ ਕਈ NRI ਭਰਾਵਾਂ ਦੇ ਜਾਂ ਹੋਰ ਜਿਹੜੇ ਤੁਹਾਡੇ ਨਾਲ ਜੁੜੇ ਨੇ ਸਮਰਥਕ ਉਹਨਾਂ ਦੇ ਮਨ 'ਚ ਇਹ ਵੀ ਗੱਲ ਆਈ ਹੋਊਗੀ ਵੀ ਯਾਰ ਐਡੀ ਕੀ ਗੱਲ ਸੀ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਜੇ ਲੱਖਾ ਸਿਧਾਣਾ ਉੱਥੋਂ ਬੋਲ ਵੀ ਲੈਂਦਾ ਤਾਂ ਕੀ ਹੋ ਜਾਣਾ ਸੀ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਫਿਰ ਉਹਨਾਂ ਲਈ ਸੁਨੇਹਾ ਕੋਈ ਪ੍ਰਤੀਕਿਰਿਆ ਨਹੀਂ ਮੈਂ ਕੋਈ ਪ੍ਰਤੀਕਿਰਿਆ ਨਹੀਂ ਕਰਨਾ ਚਾਹੁੰਦਾ ਮੇਰਾ ਇੱਕ ਵੀ ਸ਼ਬਦ ਬਹੁਤ ਵੱਡੀ ਮੈਨੂੰ ਸਮਝਦਾ ਮੈਂ ਕਿ ਢਾਲ ਆਊਗਾ ਕੋਈ ਨਹੀਂ ਉਹ ਭਰਾਵਾਂ ਦੇ ਸਵਾਲਾਂ ਦੇ ਜਵਾਬ ਮੈਂ ਪੰਜਾਬ ਜਾ ਕੇ ਜੋ ਜਿੱਤ ਕੇ ਉਹਨੂੰ ਦੇ ਦੂੰਗਾ ਪਰ ਹਲੇ ਨਹੀਂ ਨਰਿੰਦਰ ਮੋਦੀ ਲਗਾਤਾਰ ਕਹਿ ਰਹੇ ਆ ਵੀ ਮੈਂ ਖੁਸ਼ਹਾਲ ਕਰਤੇ ਕਾਨੂੰਨ ਲਿਆ ਕੇ ਅਤੇ ਮੀਟਿੰਗਾਂ ਲਈ ਵੀ ਸੱਦੀ ਜਾਂਦੇ ਨੇ ਇਹ ਦੇਖੋ ਸਰਕਾਰਾਂ ਦੇ ਥਲੀ ਟਿਕਟ ਹੁੰਦੇ ਨੇ ਸਰਕਾਰਾਂ ਨੇ ਦੋਨੇ ਪਾਸੇ ਚੱਲਣਾ ਹੁੰਦਾ ਇੱਕ ਪਾਸੇ ਕਹਿੰਦਾ ਕਾਨੂੰਨ ਸਹੀ ਨੇ ਇਹਦਾ ਜਾਣ ਕੇ ਪ੍ਰਾਪੇਗੰਡਾ ਹੋ ਰਿਹਾ ਲੋਕਾਂ ਨੂੰ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਨਾ ਉਹਨਾਂ ਦਾ ਮੀਡੀਆ ਹੋਰ ਚਲਾ ਰਿਹਾ ਵੀ ਅੱਤਵਾਦੀ ਆ ਗਏ ਵੱਖਵਾਦੀ ਆ ਗਏ ਹੈ ਨਾ ਉਹਨਾਂ ਦਾ ਜਿਹੜਾ ਦੂਜੇ ਪਾਸੇ ਅਮਿਤ ਸ਼ਾਹ ਜਿਹੜਾ ਹੈਗਾ ਉਹ ਆਗੂਆਂ ਨਾਲ ਗੱਲ ਕਰਨ ਨੂੰ ਸੱਦਾ ਪੱਤਰ ਆਇਆ ਤਾਂ ਚਾਰ ਚਪੇਰੀ ਦੇਖਦੇ ਹੁੰਦੇ ਆ ਤੋਲ ਕੇ ਤਾਂ ਕਿ ਕੱਲ੍ਹ ਨੂੰ ਇਹ ਨਾ ਬੰਨੇ ਵੀ ਸਰਕਾਰ ਤਾਂ ਬਹੁਤ ਅੱਖੜ ਰਹੀ ਹੈ ਰਵੱਈਆ ਅਪਣਾ ਰਹੀ ਹੈ ਵੀ ਨਹੀਂ ਸਰਕਾਰ ਗੱਲ ਵੀ ਕਰ ਰਹੀ ਹੈ ਨੈਸ਼ਨਲ ਮੀਡੀਆ ਦੇ ਵਿੱਚ ਜਦੋਂ ਇੰਟਰਨੈਸ਼ਨਲ ਮੀਡੀਆ 'ਚ ਖਬਰਾਂ ਜਾਣੀਆਂ ਵੀ ਨਹੀਂ ਯਾਰ ਸਰਕਾਰ ਤਾਂ ਕਿਸਾਨਾਂ ਨੂੰ ਬੁਲਾ ਰਹੀ ਹੈ ਕਿਉਂਕਿ ਦਬਾਅ ਥਲੀ ਇਕੱਲੇ ਭਾਰਤ ਦੇ ਲੈਵਲ 'ਤੇ ਨਹੀਂ ਰਹਿ ਗਿਆ ਦਬਾਅ ਇੰਟਰਨੈਸ਼ਨਲ ਬਣ ਚੁੱਕਿਆ ਜੇ ਟਰੂਡੋ ਬਿਆਨ ਦੇ ਰਿਹਾ ਜਾਂ ਇੰਗਲੈਂਡ ਦੀ ਜਾਂ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਦਬਾਅ ਬਣ ਰਿਹਾ ਉੱਥੋਂ ਦੇ ਜਿਹੜੇ MP ਨੇ ਉਹਨਾਂ ਦੇ ਬਿਆਨ ਆ ਰਹੇ ਨੇ ਹੈ ਨਾ ਮੈਂ ਕੱਲ੍ਹ ਇਹਦਾ ਜਿਹੜੀ ਹੈਗੀ ਹੈ ਹਿਲੇਰੀ ਕਲਿੰਟਨ ਦਾ ਇੱਕ ਟਵੀਟ ਪੜ੍ਹ ਰਿਹਾ ਸੀਗਾ ਕਿਸਾਨਾਂ ਦੇ ਹੱਕ ਦੇ ਵਿੱਚ ਤਾਂ ਜੇ ਇਸ ਲੋਟ ਇੰਟਰਨੈਸ਼ਨਲ ਪੱਧਰ ਦੇ ਉੱਤੇ ਗੱਲ ਪਹੁੰਚ ਚੁੱਕੀ ਹੈ ਇਸ ਅੰਦੋਲਨ ਦੀ ਤਾਂ ਉਹ ਵੀ ਇੱਕ ਦਬਾਅ ਹੁੰਦਾ ਉਹਨੂੰ ਇਹ ਦੇਖਣ ਦੇ ਲਈ ਵੀ ਹਾਂ ਕੱਲ੍ਹ ਨੂੰ ਉਹ ਕਹਿਣਗੇ ਤੁਸੀਂ ਗੱਲ ਹੀ ਨਹੀਂ ਸੁਣੀ ਤਾਂ ਉਹ ਵੀ ਇੱਕ ਬਰਾਬਰ ਹੈ ਪਰ ਚੱਲਦੇ ਹੁੰਦੇ ਆ ਮੁਕੇਸ਼ ਖੰਨਾ ਵਰਗੇ ਫਿਰ ਕੰਗਣਾ ਰਣੌਤ ਵਰਗੇ ਇਹ ਵੀ ਤਾਂ ਬਿਆਨ ਦੇਈ ਜਾਂਦੇ ਆ ਦੇਖੋ ਵੀਰੇ ਮੈਂ ਉਹੀ ਗੱਲ ਸਾਡੀਆਂ ਮਾਵਾਂ ਭੈਣਾਂ ਕੋਲ ਬੈਠ ਕੇ ਕਹੀ ਸੀ ਅਤੇ ਮੈਂ ਉਦੋਂ ਵੀ ਇੱਕ ਵੀਡੀਓ ਬਣਾਈ ਸੀ ਕਿਸੇ ਪੱਤਰਕਾਰ ਨੇ ਮੈਂ ਕਿਹਾ ਸੀ ਮੈਂ ਕਿਹਾ ਸਾਡੀਆਂ ਆਹ ਉਹ ਮਾਵਾਂ ਆਹ ਦਾਦੀਆਂ ਆਹ ਨਾਨੀਆਂ ਨੇ ਜਿਨ੍ਹਾਂ ਨੇ ਉੱਥੋਂ ਸੇਧ ਲਈ ਆ ਜਿਨ੍ਹਾਂ ਨੇ ਸਾਡੇ ਪੁਰਖਿਆਂ ਨੇ ਸਾਡੀਆਂ ਮਾਵਾਂ ਸਾਡੀਆਂ ਦਾਦੀਆਂ ਨੇ ਟੋਟੇ ਕਰਾ ਕੇ ਆਪਣੇ ਬੱਚਿਆਂ ਦੇ ਝੋਲੀਆਂ 'ਚ ਪਾ ਲਏ ਨੇਜਿਆਂ 'ਤੇ ਆਪਣੇ ਪੰਜ ਚਾਰ ਸਾਲ ਦੇ ਜਵਾਕ ਟੰਗਾ ਲਏ ਸੀ ਇਹ ਉਹਨਾਂ ਦੀਆਂ ਵਾਰਸ ਨੇ ਜਿਹੜੀ ਤੂੰ ਟਕੇ ਦੇ ਵਿਖਣ ਵਾਲੀ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਉਹ ਮੈਂ ਸਮਝਦਾ ਕਿ ਇੱਕ ਔਰਤ ਦਾ ਸਨਮਾਨ ਕਰਨਾ ਸਾਨੂੰ ਸਾਡੀ ਗੁਰੂ ਸਾਹਿਬ ਦੀ ਫਿਲੋਸਫੀ ਸਿਖਾਉਂਦੀ ਆ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਪਰ ਗੁੱਸਾ ਇਸ ਗੱਲ ਦਾ ਕਿ ਕਿਹੋ ਜਿਹਾ ਸ਼ਬਦ ਖੰਨਾ ਬੋਲ ਰਿਹਾ ਉਹ ਜਿਹਾ ਸ਼ਕਤੀਮਾਨ ਜਿਹਾ ਬਣਿਆ ਹੁੰਦਾ ਸੀ ਹੈ ਨਾ ਬਥੇਰੇ ਸਾਡੇ ਪੰਜਾਬ ਦੇ ਜਵਾਕਾਂ ਨੇ ਲੱਤਾਂ ਬਾਹਾਂ ਤੜਾਈਆਂ ਘੁੰਮ ਘੁੰਮ ਕੇ ਕੋਠਿਆਂ ਨੂੰ ਰੀਸ ਕਰਦੇ ਹੁੰਦੇ ਸੀ ਉਹ ਕਹਿੰਦਾ ਕਿ ਕੁੱਤਾ ਵੀ ਵਫਾਦਾਰੀ ਕਰਦਾ ਜਿਹੜੇ ਘਰ ਦੀ ਰੋਟੀ ਖਾਂਦਾ ਸਾਡੇ ਨਾਲ ਵਫਾਦਾਰੀ ਹੋਈ ਇਸ ਮੁਲਕ 'ਚ ਅਸੀਂ ਇਸ ਮੁਲਕ ਨੂੰ ਕਿੱਥੇ ਦਗਾ ਦਿੱਤੀ ਕਿੱਥੇ ਪਿੱਠ ਦਿਖਾਈ ਇਸ ਮੁਲਕ ਦੀ ਖਾਤਰ ਲਾ ਮੁਗਲਾਂ ਤੋਂ ਲਾ ਅੰਗਰੇਜ਼ਾਂ ਤੋਂ 47 'ਚ ਸਭ ਤੋਂ ਵੱਧ ਕੁਰਬਾਨੀਆਂ ਸਭ ਤੋਂ ਵੱਧ ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟਣ ਵਾਲੇ ਅਸੀਂ ਸਭ ਤੋਂ ਵੱਧ ਗੋਲੀਆਂ ਖਾਣ ਵਾਲੇ ਅਸੀਂ ਸਭ ਤੋਂ ਵੱਧ ਫਾਹੇ ਲੱਗਣ ਵਾਲੇ ਅਸੀਂ ਉਦੋਂ ਬਾਅਦ ਸਭ ਤੋਂ ਵੱਧ ਜੇ 20 ਸੈਨਿਕ ਸ਼ਹੀਦ ਹੁੰਦੇ ਨੇ ਚੀਨ ਦੇ ਹੱਦ ਦੇ ਉੱਤੇ ਤਾਂ 4 ਸਾਡੇ ਨੇ ਅਤੇ ਉਹਨਾਂ 4 ਦੇ ਵਿੱਚ ਇੱਕ ਉਹ ਯੋਧਾ ਜਿਹੜਾ ਚੀਨੀਆਂ ਨੂੰ ਮਾਰ ਕੇ ਆਉਂਦਾ ਉਦੋਂ ਤੁਸੀਂ ਸੈਲੀਬ੍ਰੇਟ ਕਰਦੇ ਆ ਸਾਨੂੰ ਜੇ ਸਾਡੇ ਲੰਗਰ ਲੱਗਦੇ ਨੇ ਪੂਰੇ ਭਾਰਤ ਦੇ ਵਿੱਚ ਕਦੇ ਫਲੱਡ ਆਉਂਦਾ ਕਦੇ ਹੜ੍ਹ ਆਉਂਦੇ ਨੇ ਉਦੋਂ ਤੁਸੀਂ ਸਾਨੂੰ ਸੈਲੀਬ੍ਰੇਟ ਕਰਦੇ ਹੋ ਕਿ ਹਾਂ ਦੇਖੋ ਜੀ ਸਿੱਖ ਆਏ ਹਾਂ ਉੱਥੇ ਰਾਜਨਾਥ ਸਾਡੇ ਜਿਹੜੇ ਸਿੱਖ ਰੈਜੀਮੈਂਟ ਹੁੰਦੇ ਆ ਉਹ ਤੋਂ ਨਾਰੇ ਮਰਵਾਉਂਦਾ ਕਿ ਬੋਲੇ ਸੋ ਨਿਹਾਲ ਬੋਲ ਦੁਬਾਰੇ ਬੋਲੋ ਦੁਬਾਰੇ ਲਾਓ ਨਾਰਾ ਦੁਬਾਰੇ ਲਾਓ ਰਾਜਨਾਥ 3 ਵਾਰੀ ਕਹਿੰਦਾ ਚੀਨ ਦੀ ਹੱਥ 'ਤੇ ਖੜ ਕੇ ਜਦੋਂ ਸਾਡਾ ਉਹੀ ਅਸੀਂ ਆ ਕੇ ਸੋਥੋਂ ਹੱਕ ਮੰਗਦੇ ਹਾਂ ਅਸੀਂ ਭੀਖ ਨਹੀਂ ਮੰਗਦੇ ਨਾਲੇ ਵੀ ਭੀਖ ਮੰਗਣ ਆਏ ਹਾਂ ਜਾਂ ਤੁਸੀਂ ਸਾਨੂੰ ਕੋਈ ਦਾਨ ਦੇ ਰਹੇ ਆਪਣੇ ਹੱਕ ਮੰਗਣ ਆਏ ਹਾਂ ਹੁਣ ਤੁਹਾਨੂੰ ਅਸੀਂ ਅੱਤਵਾਦੀ ਦੇਖਦੇ ਹਾਂ ਅਸੀਂ ਖਾਲਿਸਤਾਨੀ ਦੇਖਦੇ ਹਾਂ ਤੁਸੀਂ ਜਾਣ ਬੁੱਝ ਕੇ ਉਸ ਤਰ੍ਹਾਂ ਦਾ ਪ੍ਰੋਪੇਗੰਡਾ ਕਰ ਰਹੇ ਕਿਉਂ ਬਈ ਸੋ ਇਸ ਕਰਕੇ ਇਹ ਗੱਲ ਗੋਦੀ ਮੀਡੀਆ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਬੜਾ ਬੜਾ ਕੁਛ ਇਸ ਮੁਲਕ ਦੇ ਲਈ ਇਸ ਧਰਤੀ ਦੇ ਲਈ ਖੂਨ ਵਹਾਇਆ ਅਸੀਂ
ਤੇ ਅੱਜ ਆਪਣੇ ਹੱਕਾਂ ਲਈ ਆਏ ਆ ਅੱਜ ਵੀ ਅਸੀਂ ਪਿੱਛੇ ਨਹੀਂ ਹਟਾਂਗੇ ਕਿਸਾਨਾਂ ਦੇ ਮਿੱਤਰ ਡੰਗਰ ਹੁੰਦੇ ਨੇ ਡੰਗਰ ਵੀ ਸਮਝ ਲੈਂਦਾ ਵੀ ਜੇ ਉਹਨੂੰ ਕਹੀਏ ਵੀ ਇੱਧਰ ਹੋ ਜਾ ਇੱਧਰ ਹੋ ਜਾਂਦਾ ਇਹ ਆਪਣੇ ਆਪ ਨੂੰ ਕਿਸਾਨਾਂ ਦੇ ਮਿੱਤਰ ਦੱਸਦੇ ਨੇ ਫਿਰ ਡੰਗਰਾਂ ਤੋਂ ਵੀ ਪਰੇ ਨੇ ਜਿਹੜੇ ਕਿਸਾਨਾਂ ਦੀ ਗੱਲ ਨਹੀਂ ਸਮਝ ਆਉਂਦੀ ਇਹਨਾਂ ਨੂੰ ਨਹੀਂ ਵੀਰੇ ਮਿੱਤਰ ਕਿਹੜੇ ਨੇ ਕਿਸਾਨਾਂ ਦੇ ਇਹ ਮਿੱਤਰ ਆ ਕਾਰਪੋਰੇਟਾਂ ਦੇ ਇਹ ਮਿੱਤਰ ਆ ਉਹਨਾਂ ਵਾਨੀਆਂ ਅੜਾਨੀਆਂ ਦੇ ਵੱਡੇ ਘਰਾਣਿਆਂ ਦੇ ਜਿਨ੍ਹਾਂ ਨੂੰ ਚਾਹੁੰਦਾ ਕਿ ਪੂਰੇ ਮੁਲਕ ਦਾ ਜਿਹੜਾ ਲੁੱਟ ਕੇ ਇੰਨਾ ਪੰਜਾਂ ਚਾਰਾਂ ਬੰਦਿਆਂ ਦੇ ਵਿੱਚ ਹੀ ਦੇ ਦਿੱਤਾ ਜਾਵੇ ਇਹ ਇਕੱਲਾ ਕਿਸਾਨ ਨਹੀਂ ਮਰਿਆ ਮਜ਼ਦੂਰ ਮਰ ਗਿਆ ਦੁਕਾਨਦਾਰ ਮਰ ਗਿਆ ਹਰ ਵਰਗ ਮਰ ਗਿਆ ਹਰ ਵਰਗ ਦੇ ਮੂੰਹ ਦੇ ਵਿੱਚ ਰੋਟੀ ਅਸੀਂ ਥਲੀ ਭਰਾ ਤੁਹਾਨੂੰ ਬਹੁਤ ਵਧੀਆ ਗੱਲ ਦੱਸਦੇ ਹਾਂ ਅਸੀਂ ਉਹ ਇੱਥੋਂ 11 ਕਿਲੋਮੀਟਰ ਦੂਰ ਖੜੇ ਹਾਂ ਪਿੱਛੇ ਸਾਡੀ ਟਰਾਲੀ ਆ ਜਿੱਥੋਂ ਆਪਣਾ ਜਾਮ ਆ ਪਰ ਜਿੱਥੇ ਹੁਣ ਖੜੇ ਹਾਂ ਅਸੀਂ ਇੱਕ ਭੂੰਡੀ ਕਰਾ ਲਈ ਭੂੰਡੀ ਨਾਲ ਬਹਿ ਗਏ ਅਸੀਂ 12-13 ਜਾਣੇ ਸੀ ਭੂੰਡੀ 'ਤੇ ਬਹਿ ਗਏ ਭੂੰਡੀ ਵਾਲੇ ਨੇ ਕਿੰਨੇ ਪੈਸੇ ਕਹਿੰਦਾ ਬਾਈ ਪੈਸੇ ਨਹੀਂ ਲੈਣੇ ਅੱਛਾ ਮੈਂ ਕਿਹਾ ਨਹੀਂ ਯਾਰ ਤੇਰਾ ਤੇਲ ਮੱਚਿਆ ਕਹਿੰਦਾ ਨਾ ਬਾਈ ਉਹ ਇਹ ਇਸ ਗੱਲੋਂ ਵੀ ਖੁਸ਼ ਸੀ ਕਹਿੰਦਾ ਪੰਜਾਬੀ ਉਹ ਧੰਨ ਆ ਤੁਸੀਂ ਕਹਿੰਦਾ ਜਿਹੜਾ ਮੋਦੀ ਕਹਿੰਦਾ ਸੀ ਮੈਂ ਮੇਰੀ ਧੌਣ 'ਚੋਂ ਕਿੱਲਾ ਨਿਕਲਦਾ ਕਹਿੰਦਾ ਤੁਸੀਂ ਕਿੱਲਾ ਕੱਢਤਾ ਉਹ ਦਿੱਲੀ ਅਤੇ ਹਰਿਆਣੇ ਦੇ ਲੋਕ ਇਸ ਤਰ੍ਹਾਂ ਸਾਡੇ ਨਾਲ ਨੇ ਪਰ ਫਿਰ ਵੀ ਅਸੀਂ ਮੈਂ ਪੰਜਾਬੀਆਂ ਨੂੰ ਵੀ ਕਹਿਣਾ ਵੀ ਜੇ ਤੁਹਾਨੂੰ ਕੋਈ ਭਰਾ ਇਸ ਤਰ੍ਹਾਂ ਤੁਹਾਡੀ ਕੋਈ ਮੁਫਤ ਦੇ ਵਿੱਚ ਕੋਈ ਸੇਵਾ ਕਰਦਾ ਤਾਂ ਇਹ ਗਰੀਬ ਬੰਦੇ ਨੇ ਇਹਨਾਂ ਦਾ ਜਿਹੜਾ ਬਣਦਾ ਹੈਗਾ ਉਹ ਖਰਚਾ ਪਾਣੀ ਜ਼ਰੂਰ ਦਿਆ ਕਰੋ ਨਾਲ ਵਾਲੀਆਂ ਦੁਕਾਨਾਂ ਜਿਵੇਂ ਖੁੱਲ੍ਹੀਆਂ ਹੀ ਆ ਬਹੁਤ ਸਾਰੇ ਦੁਕਾਨਾਂ ਸ਼ੋਪ ਉਹ ਵੀ ਇਹ ਕਹਿ ਰਹੇ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਹਲਚਲ ਜੇ ਹੋ ਗਈ ਅੱਗਾਂ ਲਾਤੀਆਂ ਫਿਰ ਕਿੱਥੇ ਹੋਊਗੀ ਕਹਿੰਦੇ ਤਾਂ ਪੰਜਾਬੀਆਂ ਦਾ ਮੋਰਚਾ ਸਰਦਾਰਾਂ ਦਾ ਵੀ ਅੱਗ ਨਹੀਂ ਲਾਉਂਦਾ ਹਾਂ ਦੇਖੋ ਉਹੀ ਹੈ ਨਾ ਉਹ ਗੱਲ ਇਹ ਕਿਸੇ ਨੇ ਪਾਈ ਹੈ ਸੋਸ਼ਲ ਮੀਡੀਆ 'ਤੇ ਕਿ ਇੱਕ ਕੁੜੀ ਇੱਥੇ ਆਈ ਹੈ ਨਾ ਅਤੇ ਉਸ ਕੁੜੀ ਨੂੰ ਪਹਿਲਾਂ ਡਰੀ ਉਸ ਤਰ੍ਹਾਂ ਦਾ ਮਾਹੌਲ ਪਰ ਉਹ ਜਦੋਂ ਦੇਖੇ ਕਿ ਪੱਗਾਂ ਵਾਲੇ ਸਰਦਾਰ ਨੇ ਤਾਂ ਉਹ ਦੱਸਦੀ ਹੈ ਕੁੜੀ ਕਿ ਮੈਂ ਆਪਣੀ ਬੇਬੇ ਦੇ ਕਦੇ ਸੁਣਿਆ ਸੀ ਵੀ ਸਰਦਾਰ ਕੋਲ ਜਾ ਕੇ ਕਦੇ ਘਬਰਾਉਣ ਦੀ ਲੋੜ ਨਹੀਂ ਉਹ ਕਹਿੰਦੀ ਵਾਕਈ ਅੱਜ ਸੱਚ ਸਾਬਤ ਹੋ ਗਿਆ ਕਿ ਇੱਥੇ ਪੱਗਾਂ ਵਾਲੇ ਸਰਦਾਰ ਆਏ ਵੇ ਨੇ ਇਹ ਹਰ ਧੀ ਭੈਣ ਦੀ ਇੱਜ਼ਤ ਦੇ ਰਖਵਾਲੇ ਲੋਕ ਨੇ ਸੋ ਇਸ ਕਰਕੇ ਅਸੀਂ ਇੱਕ ਵੱਖਰੀ ਮਿਸਾਲ ਥਲੀ ਕਿੰਨੀਆਂ ਕੁ ਮੈਂ ਤੁਹਾਨੂੰ ਗੱਲਾਂ ਦੱਸਾਂ ਯਾਰ ਆਪਣੀ ਆਦਤ ਆ ਇੱਕ ਤੁਰੇ ਆਉਂਦੇ ਆ ਰੇੜੀ 'ਤੇ ਮੂੰਗਫਲੀ ਪਈ ਹੁੰਦੀ ਆ ਗੱਚਕ ਪਈ ਹੁੰਦੀ ਆ ਰੋੜੀਆਂ ਪੈ ਤੁਰੇ ਆਉਂਦੇ ਚੱਖ ਜਿਹੀ ਨਹੀਂ ਲੈਂਦੇ ਦੋ ਚੱਕ ਕੇ ਖਾਣ ਲੱਗ ਗਏ ਉਹ ਵੀ ਮੈਂ ਕਮਾਲ ਦੇਖੀ ਰੇੜੀਆਂ ਤੋਂ ਆਪਣਾ ਬੰਦਾ ਇੱਕ ਮੂੰਗਫਲੀ ਇੱਕ ਗਿਰੀ ਨਹੀਂ ਚੱਕ ਰਿਹਾ ਜੇ ਲੈ ਰਿਹਾ ਤਾਂ ਪੈਸੇ ਦੇ ਕੇ ਲੈ ਰਿਹਾ ਵੱਖਰਾ ਹੀ ਇੱਕ ਇਤਿਹਾਸ ਅਸੀਂ ਸਿਰਜ ਰਹੇ ਹਾਂ ਬਹੁਤ ਸਮਝ ਨਾਲ ਪਰ ਮੇਰਾ ਵੀ ਜਿਹੜੀਆਂ ਗੱਲਾਂ ਮੈਂ ਪਹਿਲਾਂ ਕੀਤੀਆਂ ਸਾਡੀ ਜਵਾਨੀ ਨੂੰ ਉਹੀ ਪੀ ਲੈ ਦੇਖਿਓ ਵੀਰੇ ਬਾਹਲਾ ਹੁਣ ਤਾਂ ਐਨ ਅਸੀਂ ਖੜ ਗਏ ਹਾਂ ਆ ਕੇ ਪਰੂਹਾਂ ਦੇ ਉੱਤੇ ਜਿੱਤਦੀਆਂ ਦੇ ਦੇਖਿਓ ਕਦੇ ਯਾਰ ਅਸੀਂ ਇਸ ਤਰ੍ਹਾਂ ਦੀ ਕਿਉਂਕਿ ਸਾਨੂੰ ਫਿਰ ਸਾਰੀ ਉਮਰ ਆਪਣੇ ਆਪ ਨੂੰ ਲਾਹਨਤਾਂ ਪੈਣੀਆਂ ਨੇ ਵੀ ਯਾਰ ਕੀ ਕਰ ਲਿਆ ਆਗੂਆਂ ਨੂੰ ਵੀ ਤਾਂ ਨੌਜਵਾਨ ਕਹਿ ਰਹੇ ਨੇ ਵੀ ਯਾਰ ਤੁਸੀਂ ਨਾ ਵਿਕ ਜਿਓ ਅਸੀਂ ਖੜੇ ਹਾਂ ਨਹੀਂ ਬੋਲਣ ਦੇਣਾ ਜਿਹਨੂੰ ਨਹੀਂ ਬੋਲਣਾ ਨਾ ਦਿਓ ਮੇਰੇ ਗੱਲ ਪਤਾ ਕੀ ਹੁੰਦੀ ਇਹ ਸੰਘਰਸ਼ ਕਿਸੇ ਜਥੇਬੰਦੀ ਦਾ ਨਹੀਂ ਰਿਹਾ ਕਿਸੇ ਸਮਾਜ ਸੇਵੀ ਦਾ ਨਹੀਂ ਰਿਹਾ ਕਿਸੇ ਕਲਾਕਾਰ ਦਾ ਨਹੀਂ ਰਿਹਾ ਕਿਸੇ ਬੁੱਧੀਜੀਵੀ ਦਾ ਇਹ ਸੰਘਰਸ਼ ਲੋਕਾਂ ਦਾ ਲੋਕ ਲਹਿਰ ਹੈ ਮਾਸ ਮੂਵਮੈਂਟ ਹੈ ਲੋਕ ਇਹ ਵਿਕਣਾ ਵੀ ਚਾਹੁਣ ਕੋਈ ਵਿਕਣਾ ਵੀ ਚਾਹੇ ਮੈਂ ਨਹੀਂ ਕਹਿੰਦਾ ਉਹ ਵਿਕਣਗੇ ਜੇ ਕੋਈ ਵਿਕਣਾ ਵੀ ਚਾਹੇ ਉਹਨਾਂ 'ਚੋਂ ਕੋਈ ਉਹ ਜਿਹੇ ਬੰਦੇ ਵਿੱਚ ਵੀ ਹੋਣ ਲੋਕ ਵਿਕਣੇ ਨਹੀਂ ਦੇਣਗੇ ਜੇ ਸਾਡੀ ਜਵਾਨੀ ਹਰਿਆਣਾ ਟੱਪ ਕੇ ਰੋਕਾਂ ਤੋੜ ਕੇ ਦਿੱਲੀ 'ਚ ਚੜ੍ਹ ਸਕਦੀ ਆ ਕੇ ਤਾਂ ਹੁਣ ਵਿਕਣ ਨਹੀਂ ਦੇਣਗੇ ਇਹ ਤਾਂ ਉਹਨਾਂ ਨੂੰ ਹੀ ਪਤਾ ਇਹਦਾ ਹੁਣ ਫੈਸਲੇ ਲੋਕਾਂ ਦੇ ਹਿਸਾਬ ਨਾਲ ਕਰਨੇ ਪੈਣਗੇ ਜੇ ਕੋਈ ਜਥੇਬੰਦੀ ਵਾਲਾ ਆਗੂ ਕਹੂਗਾ ਕਿ ਮੈਂ ਆਪਣੇ ਹਿਸਾਬ ਨਾਲ ਫੈਸਲੇ ਕਰੂੰਗਾ ਇਹ ਭੁਲੇਖਾ ਮਨ 'ਚੋਂ ਕੱਢ ਦਿਓ ਇਹ ਨਹੀਂ ਹੋਣਾ ਵੀਰੇ ਬਿਲਕੁਲ ਇਹ ਲੱਖਾ ਸਦਾਣਾ ਸੀਗੇ ਜਿਨ੍ਹਾਂ ਨੂੰ ਸਟੇਜ ਤੋਂ ਬੋਲਣ ਦੇ ਲਈ ਮਨ੍ਹਾ ਕੀਤਾ ਗਿਆ ਪਰ ਇਹਨਾਂ ਨੇ ਜਵਾਬ ਦਿੱਤਾ ਹੁਣ ਬਹੁਤ ਸਾਰੇ ਲੋਕ ਕਹਿਣਗੇ ਵੀ ਮੀਡੀਆ ਨੂੰ ਇਹ ਸਵਾਲ ਨਹੀਂ ਪੁੱਛਣੇ ਚਾਹੀਦੇ ਸੀ ਪਰ ਜੇਕਰ ਕੱਲ੍ਹ ਨੂੰ ਇੰਨੀ ਕੀ ਗੱਲ ਹੋ ਜਾਂਦੀ ਹੈ ਫਿਰ ਲੋਕਾਂ ਨੇ ਕਹਿਣਾ ਵੀ ਉਦੋਂ ਮੀਡੀਆ ਨੇ ਲੱਖਾ ਸਦਾਣਾ ਨੂੰ ਸਵਾਲ ਕਿਉਂ ਨਹੀਂ ਕੀਤੇ ਲੱਖਾ ਸਦਾਣਾ ਖੁਦ ਕਿਉਂ ਨਹੀਂ ਬੋਲਿਆ ਸੋ ਲੱਖਾ ਸਦਾਣਾ ਦਾ ਜਵਾਬ ਸੁਣ ਕੇ ਤੁਸੀਂ ਜ਼ਰੂਰ ਇਹਦੇ ਨਾਲ ਸਹਿਮਤ ਹੋ ਜਾਂ ਨਹੀਂ ਹੋ ਇਹਦੇ ਬਾਰੇ ਤੁਸੀਂ ਕਮੈਂਟ ਦੇ ਵਿੱਚ ਵੀ ਕਮੈਂਟ ਕਰ ਸਕਦੇ ਹੋ ਪਰ ਲੱਖਾ ਸਦਾਣਾ ਦਾ ਇਹ ਕਹਿਣਾ ਹੈ ਕਿ ਜੇਕਰ ਨਹੀਂ ਬੋਲਣ ਦਿੰਦੇ ਤਾਂ ਕੀ ਹੋ ਗਿਆ ਬੋਲਣਾ ਮਕਸਦ ਨਹੀਂ ਹੈ ਜਿੱਤਣਾ ਮਕਸਦ ਹੈ ਸੋ ਮਕਸਦ ਨੂੰ ਧਿਆਨ ਦੇ ਵਿੱਚ ਰੱਖ ਕੇ ਲੱਖਾ ਸਿਧਾਣਾ ਨੇ ਇਹ ਜਵਾਬ ਦਿੱਤਾ ਹੈ ਅਤੇ ਗੱਲਾਂ ਬਾਤਾਂ ਹੋਈਆਂ ਨੇ ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹ ਜੋ ਮੋਰਚਾ ਹੈ ਅੱਜ ਵੀ ਮੀਟਿੰਗ ਹੈ ਮੀਟਿੰਗ ਦੇ ਵਿੱਚ ਜਿਹੜੇ ਨਤੀਜੇ ਹੋਣਗੇ ਉਹ ਸਕਾਰਾਤਮਕ ਹੋਣਗੇ ਉਹ ਹਾਂ ਪੱਖੀ ਹੋਣਗੇ ਅਤੇ ਜਲਦ ਹੀ ਕਿਸਾਨਾਂ ਦੀ ਦੇਸ਼ ਦੀ ਪੰਜਾਬ ਦੀ ਜਿੱਤ ਹੋਵੇਗੀ ਜਗਵੀਰ ਸਿੰਘ ਜੱਗੀ ਦੇ ਨਾਲ ਜਗਦੀਪ ਸਿੰਘ ਥਲੀ ਪੰਜਾਬੀ ਲੋਕ ਚੈਨਲ ਹਰਿਆਣਾ